ਹੈਲੋ ਫਰੈਂਡਸ। ਹਾਂਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਸਤਿ ਸ਼੍ਰੀ ਅਕਾਲ। ਸੋ ਅੱਜ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਪਾਠ ਨੰਬਰ 8 ਲੈਸਨ ਨੰਬਰ 8। ਸੋ ਚਲੋ ਕਰਦੇ ਹਾਂ ਸ਼ੁਰੂ ਅਤੇ ਵੀਡੀਓ ਨਾਲ ਇੱਦਾਂ ਹੀ ਬਣੇ ਰਹੋ। ਚਲੋ ਕਰਦੇ ਹਾਂ ਸ਼ੁਰੂ। ਬਾਜ, ਹੌਕ, ਟਿਟੇਰੀ, ਪਲੋਵਰ, ਪਲੋਵਰ, ਗੁਟਾਰ, common myna, ਤੋਤਾ, parrot, parrot, ਬਟੇਰਾ, quail, quail, ਕਬੂਤਰ, pigeon, pigeon, ਚੀਲ ਜਾਂ ਗਿੱਧ, vulture, vulture, ਤਿੱਤਰ, partridge, partridge, बुलबुल, nightingale, nightingale, ईल, eagle, eagle, चिड़ी, sparrow, sparrow, हंस, swan, swan, बगला, egret और stork, कुक्कड़, cock और rooster, सार्स, crane, crane, चक्कीराहा, common hippo, common hippo, कटफोड़ा, woodpecker, woodpecker, उल्लू, owl, owl, शतरमुर्ग, ostrich। ਧੰਨਵਾਦ। ਗਲਤੀ ਹੋ ਗਈ, ਮਾਫ।